बिक्री का 3 किलो आमना के खत्म पड़ाना है खत्म पढ़ी लिखी नहीं बैठ गड्डी में धोखा खा लिया मेरे बड़ा गुनागार के नाल दिल ला के घर फसा लिया की सोचे लगा रे कख नहीं है चीड़ा तो था उन तो नहीं मैं क्या दी मुड़ गई ये कमल मुकाया ना उन दे तो होगा तुम फिर तनखा तरी तने ना तनखा तार की तुम शुक्र है तुम मेरा अल्लाह मारा भी कमेक साहब हो ये ले आई हूँ एटिंग में खे जी पहले नंबर है कुकर 5 किस वास्ते मेरा पतेर पाई वास्ते हमने के पोल्ट्री फार्म थोड़ा सा टेबल में 5 कुकर दे के दे हमने तू मेरी गल सुन ना तो चाहे तू अपनी अंग्रेजी मार ये अच्छा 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 दास कर बोल दे तो दूजे नंबर जनाब मोहतरम लिखे भी है ये थर्माकोल ते एक टाट 8 सटन वास्ते अपना वास्ते अपना वास्ते ना मेरी इस बहन के डेरे वो भी हमने आज ही दसे वो था ईदपुर ईद एन एक्स नहीं ना फोन ये बड़ा बड़ा मुलाजम है ये ओनरा ने हम अमीर किए मैं वो सब बड़ा बड़ा मुलाजम है दते ना मेरा अच्छा तो दूसरे नंबर जनाब मतलब बेकरी का 3 किलो हमने के खत्म पढ़ाना है खत्म नहीं हां उस जीजा वास्ते वो मास्टर है दा पामे वो वे विद्या ने फिर आके हमने दे ना मोड़ ना आज हम इंडिया ने ईद पर अच्छा चमड़ा का बूट ये किस वास्ते तेरा परसू जी आने मेरे वास्ते थोड़ा हां मेरी माँ वास्ते अच्छा अच्छा तीजे नंबर ले आनी जना मतलब बनी है मखमल का सूट हाँ मखमल का सूट एक आम है ते परसू जा आने है ना सेली वास्ते रे अच्छा उसने भी आमने देना सेली ना हाँ आमने देना क्योंकि पिछली ईद बराए थी ना खाली मुड़ गई हाँ तो वो हमसाया का भी लिख ले हमसाया नहीं लिखते उसी से कौन जिस चीज का मतलब मेरा रिश्तेदार ही सारे में थोड़ा लिखो तुम गल करे दूजे नंबर करिए काम ही हाँ किस वास्ते आई मेरा अल्लाह किस वास्ते कौन लगी ना सेली की निकी तीन वास्ते कड़ी में ना लगी ना देना तेरे 2800 पर नजर है 2800 तनख्वाह है ना मैंने देते ना उसे 2800 पर उन तू आने का यार यहाँ से बस ही दिखा अच्छा 10,000 ले आऊँगा अच्छा तो एक आने जनाब मैं तुम के कि इसमें गोपी टमाटर गाजर मूली 5.5 किलो वे हमने के ब्याह कराने निकाह को कन्या डीरा वास्ते बननी ये वे बड़ा बड़ा मुलाजम दोनों नाम ले के देंगा गाजर दा मूली त्रै पाई हां दो बेन अच्छा अक्सर गाजर दा किलो किलो चलाऊंगा नाल मुर्गन दा बनावे ना आजकल फ्राई करके पहले मतलब जो लोड़े टमाटर वगैरह उसी गल तुम को सलाद जिसने की हां तो मेरा जो ले आई जनाब मैं मतलब एक चीज में और लिखी हुई है जनाब मतलब ओ भाई मेरे वास्ते परसों जाने प्राण हो गए दे मेरे छोड़ो परसों वाला प्राण हो गया एक दिन लाइक एक आने जराब जराब किस वास्ते मेरा वास्ते कुछ रखे हो तेरे वास्ते जराब ही अच्छा मेरा वास्ते जराब ही रखे हाँ मेरा भी चलेगा अगले उन्होंने के गाय पर नो नहीं आई ना पीछे किड़ा फाट पर चलेगा गाय टूटो में उन्होंने नो भी चार को फ्रेंच कर ली ना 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 चकल जाएगा एक जराब लिया ये फटाफट जा कभी इस ब्रुक कभी इस आइटम में चुकाए भी चीज में बिसर गई मगर एक गल याद रखी इसमें गिरी रह गई थी मैंने लिखने की भी तो जबान ले आई वे उस जबान ही ले आऊंगा तो आप अपना डेरा आना वास्ते 3.5 किलो गिरी नहीं अपने मारा फैमिली वास्ते काख भी नहीं वास्ते अगली ईद में देखेंगे खैर तो एक लीला अमास को किलो ले आई वो ही काट तो अपने वास्ते फैमिली वास्ते काख नहीं रखे हो तो पैसा बचा के नहीं रख सो यो 10-15 हजार जोड़ो लावा को यो बचा के रखता तो मकान बैठला गल सुनो पैसा बचाना पड़े और तू अपने माए बाप वास्ते रेंडे को पैसा बेचंडे कदे बेचंडे रे सारा उन्हें पीछे ना लाया कर बदे बनने का दा फटाफट जाके सारा सब ले जाई सत को तेरे जा आरा बाबा मां बाप वास्ते कख नहीं आन सिर मां बाप ने तने मां बाप वास्ते कख नहीं आन दफा फटाफट जाके चीज लिया मां बाप पट्टी दा आ के आती तनखा तेरी ना ले आऊंगा ना तने हां फटाफट जाके मां बाप जी बोलिया से 2500 पर ना मां बाप मेरा माए बाप ने बोले गया ये बात नहीं मुझे पता ये मर्जी सो कर ले अच्छा ये मेरी तुबा ही ऊपर चो है मेरा अल्लाह तू आज की जनानियां दे बचाइए रबा तू आज की ने लड़कियां ने बचाइए 2800 रात तनखा तरी थी हुन ये कुछ बला त्रिपाल तक कोई ले आनो पे गयो मुसीबत पे गयो हम जाऊं के तता ना टेरू किसे ना 2800 में के आनो है ये मुझ कोई बना छोड़े हुन जाऊं देखूं दुकान वालों के क्या है मेरा रात अस्सलाम वालेकुम ठीक है जी हैर है शुक्र अल्लाह की चलो ऐ दुकान पर चले रहे ईद है ना आज ना कोई आया लगी तू खा गया होगा ना ना रखे मार किस को जनानी को दू ना रे मार तना हाथ जनानी मार रे ना रे
ਹੁਣ ਤੇਰੀ ਜਨਾਨੀ ਦਾ ਦੇਖ ਮੇਰੀ ਜਨਾਨੀ ਮੈਨੂੰ ਰਾਤ ਮਾਰੇ ਨਾ ਨਾ ਰੇ ਮੈਨੂੰ ਥੋੜੀ ਮਾਰੇ ਮੇਰੀ ਜਨਾਨੀ ਮਾਰ ਰਹੇ ਸਾਰੇ 15,000 ਨਾਗ ਲਾ ਕੇ ਆਉਂਗਾ ਕਿਹਾਂ ਜੀ ਅੱਗ ਲਾਏਗਾ ਪਰਚੋ ਹੈ ਰਹੇ ਹੋ ਕਹਿੰਗਾ ਪਰਚੋ ਰੇ ਓ ਇਸ ਕੇ ਕੁਕੁਰ ਸ਼ੁਕੁਰ ਲਿਖਿਆ ਮੇਰੇ ਹੂੰ ਮਾਰ ਖਾ ਗਿਆ ਓ ਬੇਕਰੀ ਸ਼ੇਕਰੀ ਪਰਚੋ ਵੀ ਬਾਈ ਮਾਰ ਖਾ ਗਿਆ ਆਉਂਗਾ ਈਟ ਸ਼ਾਪਿੰਗ ਤੂੰ ਈ ਸ਼ਾਪਿੰਗ ਕਰਨ ਚਲੇ ਲਗਾ ਈ ਸ਼ਾਪਿੰਗ ਚੱਟ ਬੇ ਨੇ ਤਾਂ ਮੇਰੇ ਡੇਰਾ ਨਾਗ ਲਾਈ ਮੇਰੀ ਜਨਾਨੀ ਸੌਣ ਕੇ ਮੈਨਾਂ ਨਹੀਂ ਕਿਹਾ ਕਿ ਹੁਣ ਲਿਆ ਤੇ ਤੇਰੇ ਵੀ ਭਰੇਗੇ ਜਿਹੜੇ ਮੇਰੇ ਭਰੀ ਤੈਨੂੰ ਕਹੇ ਤੀ ਬਰੀ ਇੱਥੇ ਰੱਖਦਾ ਮੈਨੂੰ ਬਸ ਛੱਡ ਨਾ ਨਾ ਤੈਂ ਤੇ ਟਿੱਲੋ ਟਿੱਲੋ ਆਇਆ ਲਗਾ ਅੱਜ ਨਾ ਟਿੱਲੋ ਕੇ ਤਾਂ ਪਰਚਾ ਬਣਾਇਆ ਹੁਣ ਜਾਉਂ ਤਲੇ ਦੁਕਾਨ ਪਰ ਦੁਕਾਨ ਚਲੇ ਹੁਣ ਹੁਣ ਮਾਰੇ ਡੇਰਾ ਨਾ ਕਿ 100 ਦੁਆਨ ਨੂੰ ਚਲਿਓ ਹਾਂ ਹਾਂ ਕਿਉਂ ਤੂੰ ਨਹੀਂ ਲਿਆਤਾ ਬਈ ਕਿਹ ਚਪੜਾਸੀ ਨੇ ਕਹਿੰਦੀ ਚਪੜਾਸੀ ਨੌਕਰੀ ਦੇ ਮੈਨਾਂ ਹਾਂ ਤੇ ਤਨਖਾਹ ਕੀ ਹੈ ਤੈਨੂੰ ਲੈ 2200 ਰੁਪਏ ਅਸਲ ਹੈ ਨਾ 2200 ਕੀ ਕਰਾਂਗਾ ਮੈਨੂੰ ਤੇਲ ਦੀ ਬੋਤਲ 600 ਗਿਆ ਅੱਜ ਬਹੁਤ ਹੈ ਮੈਨਾਂ 2800 ਰੁਪਏ ਦੇ ਦੇਖ 800 ਫਰੀ ਮੇਰੇ 600 ਫਰੀ ਮੇਰਾ ਬਾਤ ਹੈ ਨਾ ਨਾ ਆਟੋ ਮੇਰੇ ਕਿਤਨਾ ਆਣਨੇ ਹੁਣ ਕਰ ਕੇ ਅੱਜ ਇਸ ਨਾਨੀ ਆਪਣਾ ਸਿੱਟਾ ਕਰ ਗਈ ਮੈਨਾਂ ਕਿਹਾ 2200 ਦਾ ਸੂਟ ਆਣ ਦੇਖਿਆ ਪਰ ਗੁਮਾਂਡੀ ਹੈ ਉਸਨੇ ਕਿਹਾ ਰਾਤ 2000 ਦਾ ਸੂਟ ਆਣਾ ਮੈਂ ਕਿਹਾ ਮੈਨਾਂ 2200 ਕੋਣ ਚਾਹੀਏ 2200 ਮੈਨੇ ਮਹੀਨੇ ਹੀ ਤਨਖਾਹ ਹੁਣ ਜਦ ਕਹਾਂ ਬੂਟ ਆਣ ਈਦ ਹੈ ਜਦ ਕਿ ਆਪਣਾ ਚੀੜਾ ਆਣ ਕੇ ਤੂੰ ਮਾਰਿਓ ਬੜੀ ਦੁਸਰਾ ਕਰ ਮੰਦਰੀ ਮੰਦਰੀ ਹੁਣ ਉਹ ਵੀ ਸਾਫ ਹੀ ਕੋ ਮੇਰੇ ਮੇਰਾ ਵੀ ਚਾਲ ਗਈ ਦੁਸਰਾ ਮੈਨੇ ਆਏ ਲੱਗੇ ਨੇ ਤੇਰੇ ਬਰੀ ਮੈਂ ਮੈਂ ਉਸ ਨੂੰ ਕਿਉਂ ਡੇਰਾ ਗਾਂ ਵਾਸਤੇ ਕੋਈ ਲਿਆਵਾਂ ਕੋਣ ਕੀ ਪਰ ਜੀ ਆਣੇ ਤੇਰੇ ਰੰਗੇ ਮੈਨਾਂ ਸਹੀ ਗੱਲ ਦੱਸੂ ਮੇਰੀ ਗੱਲ ਸੁਣ ਤੂੰ ਦੇਖੀ ਸਵੇਰ ਤੂੰ ਜਾਗਾ ਨਮਾਜ਼ ਪੜਨ ਈਦ ਕੀ ਦੇਖੀ ਜਰਾ ਵੀ ਲੋੜਾਵੇਂਗਾ ਪਰ ਹਮ ਚਾਰੇ ਹੋਗਾ ਪੁਰਾਣਾ ਚੀਜ਼ ਲਗਾਵਾ ਮੋਰ ਇੱਕ ਚੀਜ਼ ਰਹੇਗੀ ਪ੍ਰੈਸ ਹੋਗਾ ਜ਼ਰੂਰ ਕੀ ਹੋਗਾ ਪ੍ਰੈਸ ਉਹ ਆਈ ਜਾਂ ਫਿਰ ਪ੍ਰੈਸ ਕਰ ਲਿਓ ਬੇਟ ਕੇ ਆਵੇਂਗਾ ਸਾਰਾ ਨਵਾਂ ਚੀਜ਼ ਲਗਾਵਾ ਨਵਾਂ ਬੂਟ ਲਗਾਵਾ ਨਵਾਂ ਜਰਾਬਾ ਲਗਾਵਾ ਹਮ ਲੋੜਾ ਹਮ ਚਾਰੇ ਵੀ ਪੁਰਾਣਾ ਚੀਜ਼ ਤੇ ਪ੍ਰੈਸ ਮਗਰ ਕੀ ਹੋਵੇਗਾ ਸਵੇਰ ਈਦ ਦੇ ਬਾਅਦ ਜਾ ਦੇਖ ਲਈਏ ਉਹ ਮੈਂ ਵੀ ਕਿਹਾ ਉਹ ਮੈਂ ਵੀ ਕਿਹਾ ਤਾਂ ਮੇਰੇ ਵੀ ਬਸ ਨਹੀਂ ਮੰਨੀ ਹੈ ਰਿਓ ਨੇ ਕਿਤਨਾ ਸਮਾਨ ਲਿਖਾ ਹੋਇਆ ਵਕਾ ਬਾ ਭਾਈ ਜ਼ਾਰ ਸਮਾਨ ਲਿਖਾ ਹੋਇਆ ਤਨਾ ਈਦ ਪਰ ਉਹੀ ਨਾ ਸਹੀ ਗੱਲ ਹਮ ਤਰੱਕੀ ਕੀ ਕਰ ਸਕਾਂ ਹਾਂ ਗੁਜਰ ਕੇ ਤਰੱਕੀ ਕਰਾਂਗਾ ਤੂੰ ਦੇਖਿਆ ਰਗਾ ਨਾ ਕਿਹੜਾ ਕਿਹੜਾ ਆਰਡਰ ਹੋਵੇ ਪਿਛਾ ਦੇ ਇਸ ਕਾ ਜ਼ਨਾਨੀਆਂ ਦਾ ਸਹੀ ਉਤੇ ਉਤੇ ਤਿਆਰੀ ਆਮਦਨੀ ਹੁੰਦੀ ਹੈ ਤੂੰ ਪੈਸਾ ਫਿਰ ਬਚਾਓ ਕੇ ਪੈਸਾ ਸਹੀ ਗੱਲ ਹੈ ਸਹੀ ਗੱਲ ਹੈ ਬਚੇਗਾ ਕੁਝ ਨਾ ਕੱਖ ਨਹੀਂ ਬਚਦਾ ਹੀ ਨਹੀਂ ਕਾ ਕਿਸਮਤ ਹੈ ਜਾਂ ਫਿਰ ਉਹਨਾਂ ਵੇਟਕਿਆਂ ਨਾ ਫਿਰ ਸਮਝ ਹੋਇਆ ਤੇ ਦਿਮਾਗ ਹੋਇਆ ਕਿ ਦੁਨੀਆ ਦਾ ਸਮਾਜ ਨਾ ਵੀ ਚਲਣੋ ਹੈ ਲੇਕਿਨ ਘਰ ਵੀ ਚਲਾਉਣੋ ਹੈ ਘਰ ਵੀ ਦੂਸਰਾ ਬਚਾਉਣੋ ਹੈ ਪੈਸੇ ਬਚਾਉਣੋ ਜਿਵੇਂ ਟੀਪੂ ਜਵਾਨ ਵਿਆਹ ਵੀ ਕਰਾਉਣੋ ਹੈ ਕੱਲ ਉਹਨਾਂ ਕੋ ਵਿਆਹ ਕਰਾਉਣੋ ਹੈ ਦੁੱਖ ਦਰਦ ਦੇ ਕੋਝ ਹੈ ਯੂ ਪੈਸਾ ਕਿਸਰਾ ਬਚਾਉਣੋ ਲੇਕਿਨ ਵੇ ਵਾ ਚੀਜ਼ ਨਹੀਂ ਦੇਖਦੀ ਵੇ ਦੇਖਦੀ ਰਹੇ ਇਸ ਤਰ੍ਹਾਂ ਤਨਖਾਹ ਕਦ ਆਵੇਗੀ ਕਿਹੜਾ ਮਹੀਨੇ ਕਿਤਨੀ ਤਰੀਕ ਨੂੰ ਤਨਖਾਹ ਆਵੇਗੀ ਹਾਂ ਇਸ ਤਰ੍ਹਾਂ ਤਿਆਰ ਨੇ ਚੀੜਾਂ ਸੂਟ ਵਸਤੇ ਹਾਂ ਤੇ ਉਸ ਦਿਨ ਉਹਨਾਂ ਕੋ ਆਰਡਰ ਪਹਿਲੇ ਪਹੁੰਚਾਵੇ ਕਿ ਸਹੀ ਗੱਲ ਹੈ ਸਹੀ ਗੱਲ ਹੈ ਇਹ ਚੀਜ਼ ਹੋਣੀ ਚਾਹੀਦੀ ਹਾਂ ਮਾਰੀ ਵੇਟ ਕੀ ਕਿੰਗ ਆਪਣਾ ਚੀੜਾਂ ਸੂਟ ਹੋਣਾ ਚਾਹੀਏ ਪੁਰਾਣੇ 2000 ਗਾਣੇ ਹਮਾਰਾ 6000 ਗਾਣੇ ਚਾਹੀਏ 6000 ਗਾਣੇ ਚਾਹੀਏ ਹੁਣ ਇਸ ਕੜੀ ਮੈਨਾਂ ਯੋ ਇਸ ਕੜੀਆਂ 15000 ਗਾ ਆਵੇ ਲਗੋ 250 ਤਨਖਾਹ ਹੈ ਹੁਣ ਮੈਨੂੰ ਬਕਰੋਟੋ ਵੇਚਣ ਪੈ ਗਿਆ ਮੇਰਾ ਕੁਰਬਾਨੀ ਵਾਸਤੇ ਰੱਖਿਓ ਤੋ ਹਾਂ ਉਹ ਕੰਸਲ ਕਰੇ ਉਹ ਵੇਚਣ ਪੈ ਗਿਆ ਸਮਾਜ ਨੇ ਦੇਖੂ ਜਾਂ ਅੱਜ ਕੱਲ੍ਹ ਹਾਲਾਤ ਨੂੰ ਦੇਖੂ ਇਸ ਲਈ ਕਿ ਮੈਂ ਸਾਬਾ ਬੁੱਢਾ ਬਾਬਾ ਤੇਰੀ ਦਾੜੀ ਹਲਦੀ ਤੂੰ ਬੁੱਢਾ ਬਾਬਾ ਮੈਂ ਬੱਚੀ ਕਲਦੀ ਮਤਬਲ ਜੀ ਮਤਬਲ ਇਸ ਕਿਸਮ ਕੀ ਹੈ ਕਿ ਈਦ ਪਰ ਆ ਰੇੜੀ ਜਿਹਦਾ ਮਤਲਬ ਮਾਰੀ ਜਨਾਨੀ ਹੋ ਚਾਹੇ ਬਾਹਰ ਗਈ ਔਰਤ ਹੋ ਕੋਈ ਵੀ ਹੋਵੇ ਕਿਸੇ ਪਰ ਜ਼ੁਲਮ ਕਰੇ ਜ਼ੁਲਮ ਕਿਸ ਦਾ ਮਤਲਬ ਹੈ ਕਿ 10 ਰੁਪਇਆ ਖੰਦਾਰ ਕੋਲ ਨਾ ਹੋਇਆ ਤਨਖਾਹ ਨਾ ਤਰੀ ਵੀ ਹੋਈ ਤੇ ਉਸਨੇ ਕਿੰਗੀ ਚੀਜ਼ ਆਣੀ ਆਣੀ ਕਿਸ ਵਾਸਤੇ ਮਤਲਬ ਆਪਣਾ ਸਮਾਜ ਵਾਸਤੇ ਲੋਕਾ ਸਮਾਜ ਵਾਸਤੇ ਲੋਕਾ ਸਮਾਜ ਹਾਂ ਆਪਣਾ ਨਹੀਂ ਦੇਖਦਾ ਕਿ ਮਾਵੇ ਗਰੀਬੀ ਹੈ ਅਮੀਰੀ ਹੈ ਕੀ ਹੈ ਕੀ ਨਾ ਗਰੀਬੀ ਇਸ ਗੱਲ ਪਰ ਚੱਲਦੇ ਲੋਕਾ ਸਮਾਜ ਨਾ ਦੇਖ ਕੇ ਚੱਲੇ ਲਗਾ ਇਸ ਟਾਈਮ ਲੇਕਿਨ ਕਮ ਸੇ ਕਮ ਕਾਰਨਾ ਵੀ ਦੇਖੋ ਕਾਰਨਾ ਵੀ ਦੇਖੋ ਲਿਆਜ਼ਾ ਆਮ ਕਰ ਇਸ ਸਾਹਿਬ ਨਾ ਦੇਖੇ ਜੇ ਲੋਕ ਸਾਹਿਬ ਨਾ ਜਿਹੜਾ ਸਮਾਜ ਨਾ ਦੇਖੇ ਇਸ ਤਰ੍ਹਾਂ ਦੇ ਕਾਰਨਾ ਵੀ ਦੇਖੇ ਫਿਰ ਅੱਗੇ ਬੜੇ ਵੀ ਇਸ ਕਨ ਅੱਗੇ ਬੜ ਸਕਦੇ ਇਹ ਗਰੀਬ ਇਨਸਾਨ ਜੋ ਤਿਆੜੀ ਕੋ ਤਰਾ ਸਕਮਾ ਉਹ ਕੀ ਕਰੇਗਾ ਜਿਸ ਟਾਈਮ ਅਮੀਰ ਲੱਗੋ 10 ਦਾ ਗਾਣੇ ਉਹ ਕੁਕੜੀ ਉਹ ਗਰੀਬ ਚਰ ਕੇ ਤਰਾਟ ਕਰੇਗਾ ਆਪਣੇ ਤੱਕ ਲਿਆਜ਼ਾ ਆਮ ਆਪਣੀ ਮਾਇਆ ਬੇਣਾ ਕੋਲਾ ਜਿਹੜੀ ਮਾਰੀ ਸੁਣਨ ਲੱਗੀ ਉਹਨਾਂ ਬੇਬੀ ਮਾਫ ਪਿਆਰ ਬਰਾ ਅਦਾਬ ਕੋ ਸਲਾਮ ਕੋ ਉਹਨਾਂ ਕਿ ਮਾਰ ਜਿਹੜੀ ਗੱਲ ਹੈ ਇਹ ਆਪਣੇ ਮਤਲਬ ਸੀਰੀਅਸ ਬੰਦਾ ਲੈ ਸੀਰੀਅਸ ਨਾ ਲੈ ਮਾਰੀ ਇੱਕ ਨਸੀ ਦੇ ਕੇ ਮਾਰੀ ਇੱਕ ਨਸੀ ਦੇ ਕੇ ਔਰ ਮਾਰੋ ਵੀ ਇੱਕ ਆਪਣਾ ਆਪਸ਼ਨ ਹੈ ਆਮ ਆਪਣਾ ਆਪਸ਼ਨ ਅੱਗੇ ਬੜਾਉਣ ਦੀ ਕੋਸ਼ਿਸ਼ ਕਰ ਲਗਾ ਬਾਕੀ ਵਾ ਅਸਲਾਮ ਅਲੈਕਮ ਮੁਖਤਿਆਰ ਸਾਹਿਬ ਕੋ ਵੀ ਔਰ ਇਮਰਾਨ ਸਾਹਿਬ ਕੋ ਵੀ ਵੈਲਕਮ ਕਰੂ ਪੱਥਰੀ ਬੈਕ ਸੋਹਣੀ ਪੁਰਾਣੀ ਬੈਕ ਮਾਰੀ ਪੱਥਰੀ ਸਾਰੀ ਪੁਰਾਣੀ ਬੈਕ ਮਾਰੀ ਤੇ ਚੱਲ ਵੈਸੋ ਰੱਬ ਦੇ ਵਾਲੇ ਅਸਲਾਮ ਅਲੈਕਮ ਵੀਡੀਓ ਤਾਂ ਮਾਰਾ ਸਾਰਾ ਦੇਖੀ ਭਾਈ ਮਾਰੇ ਚੈਨਲ ਨੂੰ ਸਬਸਕ੍ਰਾਈਬ ਕਰਤਾ ਜ਼ਰੂਰ ਕਰਿਓ ਲਾਈਕ ਕਰਿਓ ਔਰ ਵੀਡੀਓ ਜ਼ਿਆਦਾ ਜ਼ਿਆਦਾ ਸ਼ੇਅਰ ਕਰਿਆ ਕਰੋ ਤਾਂ ਕਿ ਆਪਣਾ ਵੀ ਪਤਾ ਲੱਗੇ ਕਿ ਮਾਰਾ ਕਿਤਨਾ ਜਾਣ ਵਾਲਾ ਹੈ ਇਨਸ਼ਾਅੱਲਾ ਆਪਣਾ ਵੀ ਕਿਤਨਾ ਜਾਣ ਵਾਲਾ ਚਲੋ ਅੱਗੇ ਅੱਗੇ ਇਨਸ਼ਾਅੱਲਾ ਉਹਨੇ ਵਾਸਤੇ ਠੀਕ ਠਾਕ ਬਣਾ ਕੇ ਰੱਖਾਂਗਾ ਫਿਰ ਅਜਾ ਆਪਣਾ ਸਿੱਖਣ ਨੂੰ ਵੀ ਕੋਈ ਟਾਈਮ ਲੱਗ ਗਿਆ ਇਨਸ਼ਾਅੱਲਾ ਬਾਕੀ ਵਸਲਾਮ ਵੀਡੀਓ ਕੋਈ ਗਲਤੀ ਹੋਈ ਮਾਫੀ ਮਾਫੀ ਦੀਓ